ਸੋਸ਼ਲ ਮੀਡੀਆ 'ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਸ਼ਖਸ ਨੇ ਮਰੀਜ਼ ਨੂੰ ਮੋਢਿਆਂ 'ਤੇ ਚੁੱਕਿਆ ਹੋਇਆ। ਦੱਸਿਆ ਜਾ ਰਿਹਾ ਹੈ ਕਿ ਵੀਲਚੇਅਰ ਨਾ ਮਿਲਣ ਦੇ ਕਾਰਨ ਮਰੀਜ਼ ਦੇ ਨਾਲ ਆਏ ਸਾਥੀ ਦੇ ਵੱਲੋਂ ਮਰੀਜ਼ ਨੂੰ ਮੋਢਿਆਂ 'ਤੇ ਚੱਕ ਕੇ ਹੀ ਹਸਪਤਾਲ ਦੇ ਅੰਦਰ ਲਿਜਾਇਆ ਗਿਆ। ਹਾਲਾਂਕਿ ਮਰੀਜ਼ ਨੂੰ ਪੱਥਰੀ ਦੀ ਸਮੱਸਿਆ ਦੱਸੀ ਜਾ ਰਹੀ ਹੈ ਅਤੇ ਮਰੀਜ਼ ਦੇ ਨਾਲ ਆਏ ਸਾਥੀ ਦੇ ਵੱਲੋਂ ਹਸਪਤਾਲ ਤੋਂ ਵੀਲਚੇਅਰ ਦੀ ਮੰਗ ਕੀਤੀ ਗਈ ਅਤੇ ਜਦ ਉਹਨਾਂ ਨੂੰ ਵੀਲਚੇਅਰ ਨਾ ਮਿਲੀ ਤਾਂ ਉਹਨਾਂ ਨੇ ਆਪਣੇ ਮਰੀਜ਼ ਨੂੰ ਮੋਢਿਆਂ 'ਤੇ ਹੀ ਚੱਕ ਲਿਆ। ਵੀਡੀਓ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਮਰੀਜ਼ ਨੂੰ ਪੱਥਰੀ ਦੀ ਸਮੱਸਿਆ ਸੀ ਅਤੇ ਉਸਦੇ ਨਾਲ ਆਏ ਸਾਥੀ ਦੇ ਵੱਲੋਂ ਹਸਪਤਾਲ ਤੋਂ ਵੀਲਚੇਅਰ ਦੀ ਮੰਗ ਕੀਤੀ ਗਈ। 2 ਤੋਂ 3 ਵਾਰ ਕਹਿਣ ਦੇ ਬਾਅਦ ਵੀ ਜਦ ਉਹਨਾਂ ਨੂੰ ਵੀਲਚੇਅਰ ਨਹੀਂ ਮਿਲੀ ਤਾਂ ਉਹਨਾਂ ਨੇ ਆਪਣਾ ਮਰੀਜ਼ ਮੋਢਿਆਂ 'ਤੇ ਚੱਕ ਲਿਆ ਅਤੇ ਉਸਨੂੰ ਇਲਾਜ ਲਈ ਹਸਪਤਾਲ ਦੇ ਅੰਦਰ ਲੈ ਗਏ। ਵੀਡੀਓ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਮਰੀਜ਼ ਹੈ ਜਿਸ ਨੂੰ ਗਲੂਕੋਸ ਲੱਗਾ ਹੋਇਆ ਅਤੇ ਉਸਦੇ ਨਾਲ ਆਏ ਸਾਥੀ ਦੇ ਵੱਲੋਂ ਉਸਨੂੰ ਮੋਢਿਆਂ 'ਤੇ ਚੁੱਕਿਆ ਗਿਆ ਅਤੇ ਫਿਰ ਇੱਕ ਕੁਰਸੀ 'ਤੇ ਬਿਠਾਇਆ ਗਿਆ, ਅਤੇ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਹਸਪਤਾਲ ਦੇ ਬਾਹਰ ਆ ਕੇ ਵੀਲਚੇਅਰ ਦੀ ਮੰਗ ਕੀਤੀ ਅਤੇ ਸਾਨੂੰ ਵੀਲਚੇਅਰ ਨਹੀਂ ਮਿਲੀ, ਜਿਸ ਤੋਂ ਬਾਅਦ ਅਸੀਂ ਆਪਣੇ ਮਰੀਜ਼ ਨੂੰ ਮੋਢਿਆਂ 'ਤੇ ਚੱਕ ਕੇ ਅੰਦਰ ਇਲਾਜ ਕਰਵਾਉਣ ਦੇ ਲਈ ਲੈ ਆਏ ਹਾਂ। ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ। ਨਾਮ ਜੀ ਆਪਣਾ? ਮੇਰਾ ਨਾਮ ਲੱਖੀ ਆ। ਕਿੱਥੋਂ ਆਏ ਜੇ? ਬਟਾਲਾ ਰੋਡ ਬਿਜਲੀ ਘਰੋਂ। ਤੇ ਤੁਸੀਂ ਇਹ ਬੰਦੇ ਨੂੰ ਮੋਢਿਆਂ ਚੁੱਕੀ ਲਿਆਉਂਦੇ ਹੋ? ਕੁਰਸੀ ਨਹੀਂ ਮਿਲੀ ਭਾਈ ਜੀ। ਕਿਉਂ? ਉਹ ਤਾਲਾ ਬੰਦ ਸੀ ਉਹਨਾਂ ਦਾ, ਤਾਂ ਉਹ ਕਿਹਾ 2-3 ਵਾਰੀ ਤਾਂ ਉਹ ਲੱਭੇ ਨਹੀਂ। ਅਤੇ ਪਰੇਸ਼ਾਨੀ ਕਿਹਨੂੰ ਮਰੀਜ਼ ਤੁਹਾਡੇ ਨੂੰ? ਉਹ ਪੱਥਰੀਆਂ ਆਏ ਜੀ ਉਹਨਾਂ ਦੇ। ਅੱਛਾ, ਹਾਂਜੀ। ਕਿੱਦਣ ਦੇ ਦਾਖਲ ਹੋਸਪਿਟਲ? ਅੱਜ ਪਹਿਲੇ ਦਿਨ ਹੀ ਕਰਾਇਆ, ਤਾਂ ਕੋਈ ਹਸਪਿਟਲ ਨਹੀਂ ਮਿਲਣੀ। ਨਾਮ ਜੀ ਆਪਣਾ? ਮੇਰਾ ਨਾਮ ਲੱਖੀ ਆ। ਕਿੱਥੋਂ ਆਏ ਜੇ? ਬਟਾਲਾ ਰੋਡ ਬਿਜਲੀ ਘਰੋਂ। ਅਤੇ ਤੁਸੀਂ ਇਹ ਬੰਦੇ ਨੂੰ ਮੋਢਿਆਂ ਚੁੱਕੀ ਲਿਆਉਂਦੇ ਹੋ? ਕੁਰਸੀ ਨਹੀਂ ਮਿਲੀ ਭਾਈ ਜੀ। ਕਿਉਂ? ਉਹ ਤਾਲਾ ਬੰਦ ਸੀ ਉਹਨਾਂ ਦਾ, ਤਾਂ ਉਹ ਕਿਹਾ 2-3 ਵਾਰੀ ਤਾਂ ਉਹ ਲੱਭੇ ਨਹੀਂ। ਅਤੇ ਪਰੇਸ਼ਾਨੀ ਕਿਹਨੂੰ ਮਰੀਜ਼ ਤੁਹਾਡੇ ਨੂੰ? ਉਹ ਪੱਥਰੀਆਂ ਆਏ ਜੀ ਉਹਨਾਂ ਦੇ। ਅੱਛਾ, ਹਾਂਜੀ। ਕਿੱਦਣ ਦੇ ਦਾਖਲ ਹੋਸਪਿਟਲ? ਅੱਜ ਪਹਿਲੇ ਦਿਨ ਹੀ ਕਰਾਇਆ, ਤਾਂ ਕੋਈ ਹਸਪਿਟਲ ਨਹੀਂ ਮਿਲਣੀ। ਸੋਸ਼ਲ ਮੀਡੀਆ 'ਤੇ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਸ਼ਖਸ ਨੇ ਮਰੀਜ਼ ਨੂੰ ਮੋਢਿਆਂ 'ਤੇ ਚੁੱਕਿਆ ਹੋਇਆ। ਦੱਸਿਆ ਜਾ ਰਿਹਾ ਹੈ ਕਿ ਵੀਲਚੇਅਰ ਨਾ ਮਿਲਣ ਦੇ ਕਾਰਨ ਮਰੀਜ਼ ਦੇ ਨਾਲ ਆਏ ਸਾਥੀ ਦੇ ਵੱਲੋਂ ਮਰੀਜ਼ ਨੂੰ ਮੋਢਿਆਂ 'ਤੇ ਚੱਕ ਕੇ ਹੀ ਹਸਪਤਾਲ ਦੇ ਅੰਦਰ ਲਿਜਾਇਆ ਗਿਆ। ਹਾਲਾਂਕਿ ਮਰੀਜ਼ ਨੂੰ ਪੱਥਰੀ ਦੀ ਸਮੱਸਿਆ ਦੱਸੀ ਜਾ ਰਹੀ ਹੈ ਅਤੇ ਮਰੀਜ਼ ਦੇ ਨਾਲ ਆਏ ਸਾਥੀ ਦੇ ਵੱਲੋਂ ਹਸਪਤਾਲ ਤੋਂ ਵੀਲਚੇਅਰ ਦੀ ਮੰਗ ਕੀਤੀ ਗਈ ਅਤੇ ਜਦ ਉਹਨਾਂ ਨੂੰ ਵੀਲਚੇਅਰ ਨਾ ਮਿਲੀ ਤਾਂ ਉਹਨਾਂ ਨੇ ਆਪਣੇ ਮਰੀਜ਼ ਨੂੰ ਮੋਢਿਆਂ 'ਤੇ ਹੀ ਚੱਕ ਲਿਆ। ਵੀਡੀਓ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਮਰੀਜ਼ ਨੂੰ ਪੱਥਰੀ ਦੀ ਸਮੱਸਿਆ ਸੀ ਅਤੇ ਉਸਦੇ ਨਾਲ ਆਏ ਸਾਥੀ ਦੇ ਵੱਲੋਂ ਹਸਪਤਾਲ ਤੋਂ ਵੀਲਚੇਅਰ ਦੀ ਮੰਗ ਕੀਤੀ ਗਈ। 2 ਤੋਂ 3 ਵਾਰ ਕਹਿਣ ਦੇ ਬਾਅਦ ਵੀ ਜਦ ਉਹਨਾਂ ਨੂੰ ਵੀਲਚੇਅਰ ਨਹੀਂ ਮਿਲੀ ਤਾਂ ਉਹਨਾਂ ਨੇ ਆਪਣਾ ਮਰੀਜ਼ ਮੋਢਿਆਂ 'ਤੇ ਚੱਕ ਲਿਆ ਅਤੇ ਉਸਨੂੰ ਇਲਾਜ ਲਈ ਹਸਪਤਾਲ ਦੇ ਅੰਦਰ ਲੈ ਗਏ। ਵੀਡੀਓ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਇੱਕ ਮਰੀਜ਼ ਹੈ ਜਿਸ ਨੂੰ ਗਲੂਕੋਸ ਲੱਗਾ ਹੋਇਆ ਅਤੇ ਉਸਦੇ ਨਾਲ ਆਏ ਸਾਥੀ ਦੇ ਵੱਲੋਂ ਉਸਨੂੰ ਮੋਢਿਆਂ 'ਤੇ ਚੁੱਕਿਆ ਗਿਆ ਅਤੇ ਫਿਰ ਇੱਕ ਕੁਰਸੀ 'ਤੇ ਬਿਠਾਇਆ ਗਿਆ, ਅਤੇ ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਹਸਪਤਾਲ ਦੇ ਬਾਹਰ ਆ ਕੇ ਵੀਲਚੇਅਰ ਦੀ ਮੰਗ ਕੀਤੀ ਅਤੇ ਸਾਨੂੰ ਵੀਲਚੇਅਰ ਨਹੀਂ ਮਿਲੀ, ਜਿਸ ਤੋਂ ਬਾਅਦ ਅਸੀਂ ਆਪਣੇ ਮਰੀਜ਼ ਨੂੰ ਮੋਢਿਆਂ 'ਤੇ ਚੱਕ ਕੇ ਅੰਦਰ ਇਲਾਜ ਕਰਵਾਉਣ ਦੇ ਲਈ ਲੈ ਆਏ ਹਾਂ। ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਹੈ। ਨਾਮ ਜੀ ਆਪਣਾ? ਮੇਰਾ ਨਾਮ ਲੱਖੀ ਆ। ਕਿੱਥੋਂ ਆਏ ਜੇ? ਬਟਾਲਾ ਰੋਡ ਬਿਜਲੀ ਘਰੋਂ। ਅਤੇ ਤੁਸੀਂ ਇਹ ਬੰਦੇ ਨੂੰ ਮੋਢਿਆਂ ਚੁੱਕੀ ਲਿਆਉਂਦੇ ਹੋ? ਕੁਰਸੀ ਨਹੀਂ ਮਿਲੀ ਭਾਈ ਜੀ। ਕਿਉਂ? ਉਹ ਤਾਲਾ ਬੰਦ ਸੀ ਉਹਨਾਂ ਦਾ, ਤਾਂ ਉਹ ਕਿਹਾ 2-3 ਵਾਰੀ ਤਾਂ ਉਹ ਲੱਭੇ ਨਹੀਂ। ਅਤੇ ਪਰੇਸ਼ਾਨੀ ਕਿਹਨੂੰ ਮਰੀਜ਼ ਤੁਹਾਡੇ ਨੂੰ? ਉਹ ਪੱਥਰੀਆਂ ਆਏ ਜੀ ਉਹਨਾਂ ਦੇ। ਅੱਛਾ, ਹਾਂਜੀ। ਕਿੱਦਣ ਦੇ ਦਾਖਲ ਹੋਸਪਿਟਲ? ਅੱਜ ਪਹਿਲੇ ਦਿਨ ਹੀ ਕਰਾਇਆ, ਤਾਂ ਕੋਈ ਹਸਪਿਟਲ ਨਹੀਂ ਮਿਲਣੀ।
ਨਾਮ ਕੀ ਆਪਣਾ? ਮੇਰਾ ਨਾਮ ਲੱਕੀ ਆ। ਕਿੱਥੋਂ ਆਏ ਜੇ? ਬਟਾਲਾ ਰੋਡ ਬਿਜਲੀ ਘਰੋਂ। ਅਤੇ ਤੁਸੀਂ ਇਹ ਬੰਦੇ ਨੂੰ ਮੋਢਿਆਂ ਚੁੱਕੀ ਲਿਆਉਂਦੇ ਹੋ? ਕੁਰਸੀ ਨਹੀਂ ਮਿਲੀ ਭਾਈ ਜੀ। ਕਿਉਂ? ਉਹ ਤਾਲਾ ਬੰਦ ਸੀ ਉਹਨਾਂ ਦਾ, ਤਾਂ ਉਹ ਕਿਹਾ ਦੋ ਤਿੰਨ ਵਾਰੀ ਤਾਂ ਉਹ ਲੱਭੇ ਨਹੀਂ। ਅਤੇ ਪਰੇਸ਼ਾਨੀ ਕੀ ਇਹਨੂੰ ਮਰੀਜ਼ ਤੁਹਾਡੇ ਨੂੰ? ਉਹ ਪੱਥਰੀਆਂ ਹੋਇਆ ਜੀ ਉਹਨਾਂ ਦੇ। ਅੱਛਾ, ਹਾਂਜੀ। ਕਿੱਦਣ ਦੇ ਦਾਖਲ ਹੋਸਪਿਟਲ? ਅੱਜ ਪਹਿਲੇ ਦਿਨ ਹੀ ਕਰਾਇਆ, ਤਾਂ ਕੋਈ ਹੈਲਥ ਸਪੀਡ ਨਹੀਂ ਮਿਲਦੀ ਹੈ।